सारे सत श्री अकाल जी। परमजीत सिद्धू की किचन ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਨਰਾਤਿਆਂ ਤੋਂ ਬਾਅਦ ਅਸ਼ਟਮੀ ਨੌਮੀ ਦੀਆਂ ਕੜਾਈਆਂ ਵੇਲੇ ਜੋ ਮਾਤਾ ਦੇ ਪੂਜਨ ਦੀ ਥਾਲੀ ਬਣਦੀ ਹੈ, ਜਿਵੇਂ ਕਿ ਕਾਲੇ ਚਨੇ ਹੋ ਗਏ और सूजी का हलवा हो गया और पूरी हो गई। अज आप बनावांगे पूजन की थाली। आओ फिर आप बनाइए, तैयारी करिए। ये वास्ते मैं ओवरनाइट सोक करते सी चने 250 ग्राम चने लैके उन्होंने चुग सवार के उस तो बाद धो के 2 बारी ਜਿਹੜਾ ਮੈਂ ਮਟਕੇ ਵਾਲੇ ਪਾਣੀ ਨਾਲ ਵਿੱਚ ਹੀ ਡਿਪ ਕਰ ਦਿੱਤੇ ਸੀ ਤੇ ਉੱਤੋਂ ਕਵਰ ਕਰਤੇ ਸੀ। ਔਰ ਭਿਉਣ ਸਮੇਂ ਹੀ ਮੈਂ ਨਾ ਸ਼ੁਰੂ ਤੋਂ ਹੀ ਜਦੋਂ ਵੀ ਸਬਜ਼ੀ ਬਣਾਉਣੀ ਆ ਤਾਂ ਮੈਂ ਜਦੋਂ ਆਪਾਂ ਸੋਕ ਕਰਦੇ ਆ ਚਨੇ ਮੈਂ ਉਹਦੀ ਨਮਕ ਪਾ ਦਿੰਦੀ ਹੁੰਦੀ ਆ ਵਿੱਚ, ਨਮਕ ਵੀ ਵਿੱਚ ਪਾਇਆ ਹੋਇਆ। ਇਹਨੂੰ ਹੁਣ ਆਪਾਂ ਕੁੱਕਰ 'ਚ ਪਾ ਕੇ ਤਾਂ ਇਹਦੀ 3 ਜਾਂ 4 ਵਿਸਲ ਲਵਾ ਲਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਗੈਸ ਲਾ ਕੇ और यही पानी में थोड़ा बट मैं लवांगी थोड़ा पानी, क्योंकि आप सुके चने बनाने सब्जी में। बस थोड़ी मात्रा दे विच पानी होवे तो गैस कुकर दी दबा के विसल इहदी आपां 3-4 विसल आउण तक इहनूं पकावांगे। जिन्ने नूं अपने चने कोलों बॉयल हुंदे आ उन्नी देर कोलों मैं जिहड़ा हैगा पूरी वास्ते आटा गुन्न लैनी है। पूरी वास्ते आटा गुन्नण वास्ते मैं वड्डी कटोरी आटे दी लैनी है और इहदे विच हैगा जिहड़ा 1 चम्मच मैं पाऊंगी नमक, आटा ਆਪਾਂ ਛਾਣ ਲਾਂਗੇ। ਉਹਦੇ ਵਿੱਚ 1 चम्मच नमक पा के और 2 चम्मच ਜਿਹੜੇ मैं ऑलिव ऑयल पा लिया विच मोइन वास्ते। मैं थोड़ा पूरी खस्ता बनती है वधिया। इन्हें पहला आपां थोड़ा जिहा सख्त गुन्नांगे। ठंडे पानी नाल मतलब रूम टेम्परेचर वाले पानी नाल आटा जिहड़ा अपना गुन के तैयार है। बस इन्ना सख्त होना चाहिए है आटा भी थोड़ा जिवें रोटी आपां रोटी परौंठे वास्ते बनाउने आ ਉਹਦੇ ਨਾਲੋਂ थोड़ा जिहा सख्त होवे। ਇਹ ਆਪਾਂ ਗੁੰਨ ਕੇ ਤੇ ਇਹਦੇ ਉੱਪਰ ਜਿਹੜਾ ਤੇਲ ਵਾਲਾ ਥੋੜਾ ਹੱਥ ਲਗਾ ਦਾਂਗੇ। ਤੇਲ ਵਾਲਾ ਹੱਥ ਲਗਾ ਕੇ ਇਹਨੂੰ ਆਪਾਂ ਢੱਕ ਕੇ ਸਾਈਡ ਤੇ ਕਰ ਦਵਾਂਗੇ। ਹੁਣ ਆਪਾਂ ਆਟਾ ਗੁੰਨ ਕੇ ਇਹਨੂੰ ਆਪਾਂ ਥੋੜੀ ਦੇਰ ਲਈ ਰੈਸਟ ਕਰਨ ਲਈ ਰੱਖ ਦਾਂਗੇ। ਤਾਂ ਕੋਲੋਂ ਆਪਾਂ ਚਨੇ ਦੀ ਤੇ ਹਲਵੇ ਦੀ ਤਿਆਰੀ ਕਰਦੇ। ਇਹ 4 ਵਿਸਲ ਆ ਗਈ ਹੈ। ਆਪਣੇ ਚਨੇ ਨੂੰ ਗੈਸ ਦੀ ਫਲੇਮ ਕਰਾਂਗੇ ਆਫ ਤੇ ਇਹਦੀ ਸਟੀਮ ਕੱਢ ਕੇ ਤੇ ਕੋਲੋਂ ਆਪਾਂ ਲਾਵਾਂਗੇ ਤੜਕਾ ਚਨੇ। चने अपने बहुत वधिया बन गए हैं, पूरे फुल सॉफ्ट है। हम आप लावांगे सब तो पहले कढ़ाई ऑलिव ऑयल पाना
ਉਹ ਸਿਮ ਤੇ ਕਰ ਦਾਂਗੇ। ਹਲਦੀ ਪਾਊਡਰ, ਚਮਚ ਹਲਦੀ ਪਾਊਡਰ, ਅੱਧਾ ਚਮਚ ਗਰਮ ਮਸਾਲਾ, ਅੱਧੇ ਚਮਚ ਤੋਂ ਵੀ ਥੋੜੀ ਘੱਟ ਹੀ ਲਾ ਮਿਰਚ ਪਾਊਡਰ, ਛੋਟੇ ਬੱਚਿਆਂ ਨੇ ਖਾਣੀ ਹੈ, ਔਰ ਥੋੜੀ ਕਾਲੀ ਮਿਰਚੀ। ਨਮਕ ਆਪਣਾ ਜਿਹੜਾ ਹੈਗਾ ਬਿਲਕੁਲ ਮੈਂ ਨਾਮ ਦੇ ਬਰਾਬਰ ਹੀ ਲੈ ਰਹੀ ਹਾਂ, ਕਿਉਂਕਿ ਆਪਾਂ ਨਮਕ ਪਹਿਲਾਂ ਚਨੇ 'ਚ ਪਾਇਆ ਹੋਇਆ ਹੈ। ਜਿਹੜੇ ਚਨੇ ਆਪਾਂ ਸਾਰੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਸੀ ਵਿੱਚ, ਇੰਨਾ ਕੁ ਜਿਹੜਾ ਪਾਣੀ ਹੈ ਇਹ ਆਪਣਾ ਹੁਣ ਚਨੇ ਜਦੋਂ ਰਿੱਝਣਗੇ ਤਾਂ ਪੂਰੀ ਤਰ੍ਹਾਂ ਜਦੋਂ ਨਾਲ ਸੁੱਕ ਜੂਗਾ ਤਾਂ ਨਾਲ ਮਸਾਲਾ ਜਿਹੜਾ ਉਹ ਚਨਿਆਂ ਦੇ ਉੱਤੇ ਕੋਟਿੰਗ ਹੋ ਜੂਗੀ, ਜਿਹੜਾ ਖਾਣ ਦੇ ਵਿੱਚ ਬਹੁਤ ਟੇਸਟ ਦਿੰਦਾ। ਚਨਿਆਂ ਦੇ ਵਿੱਚ ਜਿਹੜਾ ਸੀਗਾ ਆਪਣੇ ਥੋੜਾ ਜਿਹਾ ਰਸਾ ਸੀ, ਸਾਰਾ ਚਨੇ ਸੁੱਕ ਚੁੱਕੇ, ਬਿਲਕੁਲ ਐਨ ਹੋ ਗਿਆ ਵਧੀਆ। ਹੁਣ ਆਪਾਂ ਇਹਨਾਂ ਨੂੰ ਲਵਾਂਗੇ ਉਤਾਰ। ਪਾਣੀ ਬਿਲਕੁਲ ਸੁੱਕ ਚੁੱਕਿਆ, ਚਨੇ ਆਪਣੇ ਪੱਤੇ ਰੈਡੀ ਹੈ। ਇਹਨੂੰ ਆਪਾਂ ਉਤਾਰ ਲਾਂਗੇ। ਜਿੰਨੇ ਨੂੰ ਕੋਲੋਂ ਚਨੇ ਬਣ ਰਹੇ ਸੀ ਉਹਨੇ ਮੈਂ ਕੋਲੋਂ ਜਿਹੜਾ ਸੀ ਤਿਆਰੀ ਕਰ ਲਈ ਸੀ ਹਲਵੇ ਦੀ। ਹਲਵੇ ਵਾਸਤੇ ਮੈਂ ਲਿਆ 1 ਕਟੋਰੀ ਸੂਜੀ ਲਈ ਹੈ, 1 ਕਟੋਰੀ ਵਿੱਚ ਚੀਨੀ ਲਈ ਹੈ, ਔਰ 1 ਕਟੋਰੀ ਮੈਂ ਦੇਸੀ ਘੀ ਲਿਆ। ਉਹਦੇ ਵਿੱਚ ਇਹਦੇ ਵਿੱਚ ਪਾਉਣ ਵਾਸਤੇ ਮੈਂ ਡਰਾਈ ਫਰੂਟ ਲਿਆ ਹੈ, ਥੋੜੇ ਜਿਹੇ ਬਦਾਮ ਕਟਿੰਗ ਕਰ ਲਏ ਸੀ, ਥੋੜੇ ਜਿਹੇ ਕਾਜੂ ਹੈ, ਔਰ ਥੋੜੀ ਕਿਸ਼ਮਿਸ਼ ਹੈ, ਔਰ 1 ਠੂਠੀ ਖੋਪੇ ਦੀ ਸੀ, ਉਹਦੀ ਬਰੀਕ ਬਰੀਕ ਸਲਾਈਸ ਕੱਟ ਲਈ ਹੈ। ਔਰ ਇਹਦੇ ਵਿੱਚ ਜਿਹੜਾ ਪਾਣੀ ਹੈ, ਇਹ ਜਿਹੜਾ ਰਵੇ ਦਾ ਹਲਵਾ ਹੁੰਦਾ ਹੈ, ਸੂਜੀ ਦਾ ਪ੍ਰਸ਼ਾਦ ਹੁੰਦਾ ਜਿਹਨੂੰ ਕਹਿੰਦੇ ਆਪਾਂ, ਸੂਜੀ ਦੇ ਪ੍ਰਸ਼ਾਦ ਦੇ ਵਿੱਚ ਇਕੁਅਲ ਮਾਤਰਾ ਹੀ ਜਾਊਗੀ, ਮਤਲਬ ਕਿ ਜਿੰਨੀ ਸੂਜੀ ਆ ਉਨਾ ਘਿਓ, ਜਿੰਨਾ ਘਿਓ ਉਨੀ ਆਪਣੀ ਚੀਨੀ ਹੋਊਗੀ, ਔਰ ਵਿੱਚ ਇਹਦੇ 4 ਗੁਣਾ ਪਾਣੀ ਹੋਊਗਾ। ਸਭ ਤੋਂ ਪਹਿਲਾਂ ਕੋਲੋਂ ਆਪਾਂ ਗੈਸ ਚਲਾ ਕੇ ਆਪਾਂ ਪੈਨ ਰੱਖ ਲਿਆ ਉੱਪਰ, ਤੇ ਹੁਣ ਜਿਹੜੀ ਆਪਾਂ ਕਟੋਰੀ ਨਾਲ ਇਹ ਨਾਪ ਲਿਆ ਉਹੀ ਕਟੋਰੀ ਆਪਾਂ 4 ਕਟੋਰੀ ਪਾਵਾਂਗੇ ਪਾਣੀ। ਪਾਣੀ ਪਾ ਕੇ ਉਹਦੇ ਵਿੱਚ ਆਪਾਂ ਪਾ ਦੇਵਾਂਗੇ ਚੀਨੀ। ਚੀਨੀ ਨੂੰ ਆਪਣੀ ਸੂਜੀ ਭੁੱਜੂਗੀ ਉਹਨੇ ਨੂੰ ਆਪਣੀ ਕੋਲੋਂ ਸਭ ਤੋਂ ਪਹਿਲਾਂ ਗੈਸ ਬੰਦ ਮਾਤਾ ਰਾਣੀ ਦਾ ਪ੍ਰਸ਼ਾਦ ਹੈ ਤਾਂ ਫਿਰ ਆਪਾਂ ਦੇਸੀ ਘਿਓ ਦੇ ਵਿੱਚ ਹੀ ਬਣਾਵਾਂਗੇ। ਆਪਣਾ ਜਿਹੜਾ ਹੈਗਾ ਅੱਛੀ ਤਰ੍ਹਾਂ ਹੁਣ ਗਰਮ ਹੋ ਚੁੱਕਿਆ, ਇਹਦੇ ਵਿੱਚ ਆਪਾਂ ਹੁਣ ਸੂਜੀ ਪਾਵਾਂਗੇ। ਇਹਨੂੰ ਆਪਾਂ ਨਾ ਮੱਠੀ ਅੱਗ ਤੇ ਮਤਲਬ ਮੱਧਮ ਆਂਚ ਤੇ ਹੀ, ਮੀਡੀਅਮ ਫਲੇਮ ਤੇ ਹੀ ਆਪਾਂ ਕਰਾਂਗੇ। ਕੋਲੋਂ ਜਿਹੜੀ ਆਪਣੀ ਹੈ ਹੁਣ ਚੀਨੀ ਅੱਛੀ ਤਰ੍ਹਾਂ ਘੁਲ ਚੁੱਕੀ ਹੈ ਪੂਰੀ ਤਰ੍ਹਾਂ, ਗੈਸ ਦੀ ਫਲੇਮ ਕਰ ਦਾਂਗੇ ਆਫ, ਇਹਨੂੰ ਸਾਈਡ ਤੇ ਉਤਾਰ ਕੇ ਰੱਖਾਂਗੇ। ਹੁਣ ਗਰਮ ਪਾਣੀ ਦੇ ਵਿੱਚ ਕਰਦੇ ਵਿੱਚ ਕੱਲੀ ਨਾ ਸਿਰਫ ਆਪਾਂ ਕਿਸ਼ਮਿਸ਼ ਪਾਵਾਂਗੇ ਜਿਹੜੀ ਆਪਣੀ ਅੱਛੀ ਤਰ੍ਹਾਂ ਫੁੱਲ ਜੂਗੀ। ਬਾਕੀ ਸਮਾਨ ਮੈਂ ਪ੍ਰਸ਼ਾਦ ਦੇ ਵਿੱਚ ਹੀ ਪਾਉਂਗੀ, ਜਦੋਂ ਘਿਓ ਦੇ ਵਿੱਚ ਚੰਗੀ ਤਰ੍ਹਾਂ ਭੁੱਜਦਾ ਤਾਂ ਜ਼ਿਆਦਾ ਵਧੀਆ, ਫਿਰ ਉਹਦੀ ਟੈਕਸਚਰ ਵੀ ਵਧੀਆ ਆਉਂਦਾ, ਖਾਣ 'ਚ ਬਹੁਤ ਟੇਸਟੀ ਲੱਗਦਾ ਉਹ। ਲਓ ਜੀ, ਹੁਣ ਜਿਹੜੇ ਆਪਣੀ ਸੂਜੀ ਆ ਅੱਧੀ
ਅੱਧੀ ਤੋਂ ਜ਼ਿਆਦਾ ਭੁੱਜ ਚੁੱਕੀ ਹੈ। ਇਹਦੇ ਵਿੱਚ ਆਪਾਂ ਹੁਣ ਨਟਸ ਪਾ ਦਾਂਗੇ। ਥੋੜੇ ਥੋੜੇ ਮੈਂ ਜਿਹੜੇ ਹੈਗੇ ਨਟਸ ਰੱਖ ਲੂੰਗੀ ਉੱਪਰੋਂ ਗਾਰਨਿਸ਼ ਵਾਸਤੇ। ਲੱਗਦੀ ਹੈ ਸੂਜੀ ਦੀ ਤੇ ਇਹਦਾ ਕਲਰ ਵੀ ਜਿਹੜਾ ਹੈਗਾ ਲਾਈਟ ਜਿਹਾ 골ਡਨ ਹੋ ਚੁੱਕਿਆ। ਹੁਣ ਆਪਾਂ ਜਦੋਂ ਇਸ ਤੋਂ ਤੇ ਆ ਜਾਊਗਾ ਹੁਣ ਆਪਾਂ ਆਪਣੀ ਚਾਸ਼ਨੀ ਪਾਵਾਂਗੇ ਵਿੱਚ। ਇਹ ਕਰ ਲਵਾਂਗੇ ਚਾਸ਼ਨੀ ਪਾਉਣ ਵੇਲੇ ਹਮੇਸ਼ਾ 1 ਮਿੰਟ ਲਈ ਗੈਸ ਦੀ ਫਲੇਮ ਹੈ ਜਿਹੜੀ ਥੋੜੀ ਜਿਹੀ ਸਲੋ ਕਰ ਦਿਓ, ਕਿਉਂਕਿ ਇਸਕੇ ਦਮ ਵੈਸੇ ਤਾਂ ਪਾਣੀ ਦੇ ਵਿੱਚ ਠੰਡਾ ਵੀ ਪੈ ਜਾਂਦਾ ਹੈ, ਪਰ ਜਦੋਂ ਆਪਾਂ ਨਾ ਗਰਮ ਭੁੱਜਰੇ ਸੂਜੀ ਦੇ ਉੱਤੇ ਗਰਮ ਪਾਣੀ ਪਾਉਂਦੇ ਆ ਤਾਂ ਫਿਰ ਐਨ ਵਧੀਆ ਦਾਣਾ ਦਾਣਾ ਖਿਲ ਕੇ ਇਹਦਾ ਜਿਹੜਾ ਹੈਗਾ ਜਿਹੜਾ ਬਣੇ ਹੋਏ ਪ੍ਰਸ਼ਾਦ ਦਾ ਹਲਵੇ ਦਾ ਬਹੁਤ ਵਧੀਆ ਕਲਰ ਵੀ ਵਧੀਆ ਆਉਂਦਾ ਹੈ, ਵੇਖਣ ਵਿੱਚ ਵੀ ਬਹੁਤ ਵਧੀਆ ਟੈਕਸਚਰ ਹੈ, ਖਾਣ ਦੇ ਵਿੱਚ ਤਾਂ ਫਿਰ ਟੇਸਟੀ ਹੋਊਗਾ ਹੀ ਹੋਊਗਾ। ਜਦੋਂ ਆਪਾਂ ਚਾਸ਼ਨੀ ਪਾ ਦਿੰਦੇ ਆ ਤਾਂ ਫਿਰ ਆਪਾਂ ਕੰਟੀਨਿਊ ਇਹਨੂੰ ਸਟਰ ਕਰਦੇ ਰਵਾਂਗੇ ਵਿੱਚ ਜਿਹੜੀ ਹੈ ਕੋਈ ਰੁਕਲੀ ਨਾ। ਜਦੋਂ ਬਿਲਕੁਲ ਭੁੱਜਦੇ ਆ ਜਿਹੜੀਆਂ ਹੈਗੀਆਂ ਸਾਈਡ ਕੜਾਈ ਦੀ ਸਾਈਡ ਛੱਡਣ ਲੱਗ ਜੇ ਪ੍ਰਸ਼ਾਦ ਹਲਵਾ ਤਾਂ ਉਦੋਂ ਸਮਝੋ ਆਪਣਾ ਹਲਵਾ ਜਿਹੜਾ ਸਹੀ ਕੰਸਿਸਟੈਂਸੀ ਦੇ ਵਿੱਚ ਹੈ। ਜਦੋਂ ਬਿਲਕੁਲ ਇਸ ਤਰ੍ਹਾਂ ਗੋਲ ਗੋਲ ਘੁੰਮਣ ਲੱਗ ਜੇ ਹੁਣ ਸਾਈਡਾਂ ਤੋਂ ਹੈ ਜਿਹੜਾ ਘਿਓ ਵੀ ਛੱਡ ਰਿਹਾ। ਸਾਈਡ ਹੈ ਛੱਡਦੀ ਹੈ ਕਿ ਉਹ ਸਾਈਡਾਂ ਤੋਂ ਨਿਕਲ ਕੇ ਆ ਰਿਹਾ। ਹੁਣ ਆਪਾਂ ਗੈਸ ਦੀ ਫਲੇਮ ਕਰਾਂਗੇ ਆਫ ਔਰ ਇਹਨੂੰ ਵੀ ਆਪਾਂ ਕਰਾਂਗੇ ਕਿਉਂ ਤਿਆਰ। ਹੁਣ ਜਿਹੜਾ ਹੈਗਾ ਆਪਾਂ ਆਟੇ ਦਾ ਵੱਡਾ ਸਾਰਾ ਪੇੜਾ ਕੱਢ ਲਾਂਗੇ। ਸਾਰੇ ਪੇੜੇ ਕਰ ਲਾਂਗੇ। ਉਹਨੇ ਆਟੇ ਦੇ ਆਪਣੇ 10 ਪੂਰੀਆਂ ਬਣ ਗਏ, 10 ਪੇੜੇ ਹੋ ਗਏ। ਹੁਣ ਥੋੜਾ ਜਿਹਾ ਆਪਾਂ ਲਾਵਾਂਗੇ ਤੇਲ ਚਕਲੇ ਦੇ ਉੱਪਰ, ਪੇੜਿਆਂ ਦੋਨੋਂ ਸਾਈਡਾਂ ਤੋਂ ਰੱਖ ਕੇ ਇਹਨਾਂ ਦੀਆਂ ਪੂਰੀਆਂ ਵੇਲ ਲਾਂਗੇ। ਸਾਰੀਆਂ ਪੂਰੀਆਂ ਬਣਾ ਲਾਂਗੇ। ਕੋਲੋਂ ਮੈਂ ਮਸਟਰਡ ਆਇਲ ਪਾ ਕੇ ਉੱਪਰ ਗਰਮ ਰੱਖਤਾ ਕੜਾਈ 'ਚ। ਜਿੰਨੇ ਨੂੰ ਇਹ ਤੇਲ ਗਰਮ ਹੋਊਗਾ ਉਹਨਾਂ ਨੂੰ ਆਪਾਂ ਸਾਰੀਆਂ ਪੂਰੀਆਂ ਬਣਾ ਲਾਂਗੇ। ਪੂਰੀਆਂ ਬਣ ਗਈਆਂ ਕੋਲੋਂ ਤੇ ਕੋਲੋਂ ਆਪਣਾ ਜਿਹੜਾ ਤੇਲ ਵੀ ਮੈਂ ਪਾ ਕੇ ਰੱਖ ਲਿਆ ਸੀਗਾ, ਜੋ ਵੀ ਗਰਮ ਹੋ ਚੁੱਕਿਆ।
थोड़ा हल्का हल्का दबा देंगे आवांगे। रेडी है, गैस की फ्लेम करेंगे ऑफ। लो जी, कंजक पूजन वाली थाली है जी, वो सज के तैयार है। चने है और नाल हैगा जिहड़ा सूजी दा हलवा है, नाल गर्मा गर्म पूरी है। बहुत वधिया बनया माता रानी दा भोग। तुसीं आप